देख रहे दर्शकों का स्वागत है। अज असी पहुंचे हाँ पिंड सभराह जो कि पट्टी हल्के के अधीन आते पिंड सभराह दे विच जिथे सतलुज अते ब्यास दे पानी ने एक बार तुसी बन नूं ढाह लाउणी शुरुआत की है। करीबन 6 दिन तो लगातार संप्रदायकार सेवा संत बाबा तारा सिंह जी के मौजूदा मुखी संत बाबा सुखा सिंह जी वालों 6 दिन तो लगातार जी इत्थे सेवा की जा रही आ। मैं एक वक्री ही गल दसने जा रहा, मेरे नाल एक नौजवान वीर खड़ा है जो कि खबरां देखियां ते हड़ पीड़ित किसानां दी मदद करन वास्ते इंग्लैंड तो इत्थे पहुंचे ने। जदों सानूं पता लगा तो असीं वीर नाल गलबात करन दी कोशिश की कि वीर दा की कहना। करीबन दस्या जा रहा जो वीर नाल गलबात की उन्होंने कहा असीं 3 पीढ़ियां तो संप्रदाय दे नाल जुड़े आ रहे सी। जदों असीं हड़ पीड़ितां दी मदद करदे संत बाबा सुखा सिंह जी नूं वेख्या साडे कोल जिहड़ा उत्थे नहीं रहा गया, असीं इत्थे पहुँच के जो कि महापुरशां दे नाल सेवा कर रहे हैं। वो वीर जी का पहला तो नाम पुछदे हां फिर उन्होंने अगली गलबात करांगे। वीर जी तुहाडा नाम की है? फतेह अर्ज करदा जी, वाहिगुरू जी का खालसा वाहिगुरू जी की फतेह। जी मेरा नाम अर्जुन सिंह संधू सरियाली है, मैं सरियाली साहब तो मैं इंडिया के वनों तो बेस्ट स्कूल लॉरेंस स्कूल सुनार कसौली उतों पहला पढ़ाई की, हूँ मैं मास कम्यूनीकेशन से जर्नलिज़म की पढ़ाई कर रहा है गुरु नानक देव यूनिवर्सिटी अमृतसर तो। वीर जी जदों तुसीं इह खबरां देखियां इंग्लैंड दे विच किस तरह तुहानूं विचार आया कि सानूं वी उत्थे पहुँच के जाके किसान भरावां दी मदद करनी चाहिए क्योंकि ज़्यादातर जिहड़े बच्चे जांदे ओह पिछे नूं ध्यान नहीं दिंदे जो कि पंजाब नूं भुल्लदे जा रहे ने, पर तुहाडे वल्लों एक वक्खरा ही उपराला कीता गया जदों खबरां देखियां तुसीं इत्थे किसान भरावां दी मदद करन वास्ते पहुँचे जो, उस बारे दस्सो। मैं जी हिमाचल भी रहा, इंग्लैंड भी रहा, सारे देश घूमे ने। इस वेले मैं जदों हड़ा थोड़े टाइम लई मैं सरियाली सी ते जदों मैनूं पता लगा संत बाबा सुखा सिंह जी क्योंकि साडा परिवार अज नहीं 3 पीढ़ियां तो साडी देख रहे दर्शकां स्वागत है। अज असीं माता गुरजीत कौर जी ब्रह्मज्ञानी ते संत बाबा तारा सिंह जी ब्रह्मज्ञानी सरियाली दी बहुत ही वड्डी अरूहा शख्सियत आ। तदों तो साडा प्यार ते प्रेम इन्ना परिवारां दा चलिया हुंदा, सो इस करके मैं सारे काम छड्ड के पढ़ाई भी मैं कॉलेज ते छुट्टी मार के आया ते अज इत्थे सिर्फ जत्ते बन ही लगदी बाबा जी दे नाल निरंतर सेवा जारी आ ते जत्ते बन ही लगदा सारी संगत नूं पंजाब भर तों लगातार जिहड़ी इत्थे सेवा कीती जा रही आ ਭਾਵੇਂ ਰੁਪਈਆ ਦੇਣ ਭਾਵੇਂ ਦਾਲ ਆਟਾ ਦੇਣ ਭੁੱਖ ਭਰ ਕੇ ਦੇਣ ਜਿੰਨੇ ਜੋਗੇ ਨੇ ਇੱਥੇ ਆ ਕੇ ਸੇਵਾ ਕਰਨ ਜੋ ਕਿ ਸਾਡੇ ਆਧਾਰ ਦੇ ਸਪੈਸ਼ਲੀ ਖਾਸ ਕਰਕੇ ਸਭਰਾਵਾਂ ਨਾਲ ਦੇ ਪਿੰਡ ਲੋਕਾਂ ਦਾ ਕੋਈ ਭਲਾ ਹੋ ਇੰਗਲੈਂਡ ਤੋਂ ਇੱਥੇ ਪਹੁੰਚੇ ਨੇ। ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਵੀਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਣ ਹੋ ਗਏ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ ਦੱਸਿਆ ਜਾ ਰਿਹਾ ਜੋ ਵੀਰ ਨਾਲ ਗੱਲਬਾਤ ਕੀਤੀ ਜਿਹੜੇ ਹੋਰ ਵੀ ਬੰਨਾਂ ਦੀ ਸੇਵਾ ਚੱਲ ਰਹੀ ਜਿਵੇਂ ਡਾਰੇਵਾਲ ਹੋਵੇ ਬੁੱਠਿਆਂ ਵਾਲ ਹੋਵੇ ਬੁੱਠਿਆਂ ਵਾਲ ਬੰਨ ਵੱਧ ਚੁੱਕਾ ਹਰ ਡਾਰੇਵਾਲ ਦੇ ਵਿੱਚ ਵੀ ਜਿਹੜੀ ਆਪਣੀ ਸੇਵਾ ਚੱਲ ਰਹੀ ਹੈ ਕਿ ਆਲੀ ਦੇ ਵਿੱਚ ਵੀ ਸੇਵਾ ਚੱਲ ਰਹੀ ਹੈ ਜਿਹੜਾ ਉੱਥੇ ਨਹੀਂ ਰਿਹਾ ਦੇ ਵਿੱਚ ਵੀ ਸੇਵਾ ਚੱਲ ਰਹੀ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਾਲ ਸੇਵਾ ਲੈ ਰਹੇ ਹੋ ਵੀਰ ਜੀ ਦਾ ਪਹਿਲਾਂ ਤਾਂ ਨਾਮ ਪੁੱਛਦੇ ਆ ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਹਦੇ ਅੰਦਰ ਪ੍ਰਦੇਸ਼ ਕਰਦਾ ਜੀ ਸਰਕਾਰ ਦੇ ਖਾਲਸਾ ਵਾਹਿਗੁਰੂ ਜੀ ਸਰਕਾਰ ਬਿਲਕੁਲ ਹੀ ਫੇਰ ਹੋ ਚੁੱਕੀ ਹੈ ਇਹਨਾਂ ਨੇ ਲੋਕਾਂ ਦਾ ਬਿਲਕੁਲ ਵੀ ਸਾਰ ਨਹੀਂ ਲਈ ਸੰਤ ਮਹਾਂਪੁਰਸ਼ ਸਾਹਿਬ ਤੋਂ ਮੈਂ ਇੰਡੀਆ ਦੇ ਵੱਲੋਂ ਬੈਸਟ ਸਕੂਲ ਲਾਰੈਂਸ ਸਕੂਲ ਸਨਾਰ ਮਾਲਵੇ ਤੋਂ ਸੋਬੇ ਤੋਂ ਪਹਿਲਾਂ ਪੜ੍ਹਾਈ ਕੀਤੀ ਜਿੱਥੇ ਮੈਂ ਮਾਸ ਕਮਿਊਨੀਕੇਸ਼ਨ ਦੇ ਬਾਬਾ ਜੀ ਨੇ ਪੜ੍ਹਾਈ ਕਰ ਰਿਹਾ ਹੈ ਗੁਰਨਾਨਕ ਦੇਵ ਉਹਨਾਂ ਨੂੰ ਹਾਰ ਕਰ ਦਿੱਤੀ ਉਹਦੇ ਟਰੈਕਟਰ ਲੱਗੇ ਜੀਸੀਬੀ ਮਸ਼ੀਨਾਂ ਲੱਗੀਆਂ 24 ਘੰਟੇ ਲੰਗਰ ਦਾ ਪ੍ਰਬੰਧ ਆ ਸਕਦਾ ਲੱਗਿਆ ਸੋ ਮੈਂ ਜਿੰਨੀਆਂ ਸੰਗਤਾਂ ਪੰਜਾਬ ਭਰ ਤੋਂ ਤੇ ਦੂਜੇ ਸੂਬਿਆਂ ਤੋਂ ਅੱਜ ਸਾਨੂੰ ਲੋੜ ਆ ਦੂਜੇ ਸੂਬੇ ਤੋਂ ਜਿਹੜੇ ਬੱਚੇ ਜਾਂਦੇ ਉਹ ਪਿੱਛੇ ਦੇ ਰਾਹ ਇੱਕ ਬੰਦਾ ਨਹੀਂ ਆਇਆ ਜੋ ਕਿ ਕਿਤੇ ਵੀ ਤਰਾਸ ਦੀ ਆਵੇ ਕੋਈ ਹੜਾ ਨਹੀਂ ਪਰ ਤੁਹਾਡੇ ਵੱਲੋਂ ਇੱਕ ਵੱਖਰਾ ਹੀ ਸਵਾਲ ਹੋਵੇ ਪੰਜਾਬੀ ਭਰਾ ਖਾਸ ਸਾਈਡ ਉੱਤੇ ਪਹੁੰਚ ਗਿਆ ਸੋ ਮੇਰੀ ਬੇਨਤੀ ਹੈ ਜਿੰਨੀ ਵੀ ਸਾਡੇ ਭਰਾ ਭਾਈਚਾਰਾ ਭਰਾ ਹੈ ਕਿ ਹਿਮਾਚਲ ਵੀ ਰਿਹਾ ਇੰਗਲੈਂਡ ਵੀ ਰਿਹਾ ਜਿਹੜੀ ਵੀ ਦਾਵਤ ਤੇ ਲੋੜੇ ਗਿਆ ਭਾਵੇਂ ਸਕੂਲ ਕਲ ਮੇਰੇ ਮੈਂ ਜਦੋਂ ਹੜਾ ਵੇਖਿਆ ਖੜਾ ਹੋਇਆ ਭਾਵੇਂ ਪੱਟੀ ਖੜਕਾ ਤੇ ਜਦੋਂ ਮੈਨੂੰ ਪਤਾ ਲੱਗਾ ਸੁੱਕਾ ਹੈਗਾ ਬਾ ਸੁੱਕਾ ਸੀ ਜੋ ਕੀਤਾ ਉਹ ਜਿੰਨੀ ਵੀ ਹੈਲਪ ਕਰ ਸਕਦੇ ਪੀੜੀਆਂ ਤੋਂ ਸਾਡੀ ਪੜਦਾ ਜੀ ਮਾਤਾ ਗੁਰਦੀਪ ਕੌਰ ਜੀ ਬ੍ਰਹਮਗਿਆਨੀ ਤੇ ਸੰਤ ਬਾਬਾ ਤਾਰਾ ਸਿੰਘ ਜੀ ਬ੍ਰਹਮਗਿਆਨੀ ਸਿਰਾੜੀ ਦੀ ਬਹੁਤ ਹੀ ਵੱਡੀ ਅਰੂਹਾ ਸ਼ਖਸੀਅਤ ਤਦੋਂ ਤੋਂ ਸਾਡਾ ਪਿਆਰ ਤੇ ਪ੍ਰੇਮ ਇਹਨਾਂ ਪਰਿਵਾਰਾਂ ਦਾ ਚੱਲਿਆ ਹੁੰਦਾ ਸੋ ਇਸ ਕਰਕੇ ਮੈਂ ਸਾਰੇ ਕੰਮ ਛੱਡ ਕੇ ਪੜ੍ਹਾਈ ਵੀ ਮੈਂ ਕਾਲਜ ਤੋਂ ਛੁੱਟੀ ਮਾਰ ਕੇ ਆਇਆ ਤੇ ਅੱਜ ਇੱਥੇ ਸਿਰਫ ਜੱਤੇ ਬੰਨ ਹੀ ਲੱਗਦੇ ਬਾਬਾ ਜੀ ਦੇ ਨਾਲ ਨਿਰੰਤਰ ਸੇਵਾ ਜਾਰੀ ਆ ਤੇ ਜੱਤੇ ਬੰਨ ਹੀ ਲੱਗਦਾ ਸਾਰੀ ਸੰਗਤ ਰੁੱਖਾਂ ਨਾਲ ਭਰ ਤੋਂ ਪੈਂਦੀ ਆ ਕਿਤੇ ਛੇਤੀ ਤੋਂ ਛੇਤੀ ਆਉਣ ਭਾਵੇਂ ਰੁਪਈਆ ਦੇਣ ਭਾਵੇਂ ਦਾਲ ਆਟਾ ਦੇਣ ਬੁੱਕ ਭਰ ਕੇ ਦੇਣ ਜਿੰਨੇ ਜੋਗੇ ਨੇ ਇੱਥੇ ਆ ਕੇ ਸੇਵਾ ਕਰਨ ਜੋ ਕਿ ਸਾਡੇ ਹਥਾਰ ਦੇ ਵਿੱਚ ਖਾਸ ਕਰਕੇ ਸਭਰਾਵਾਂ ਨਾਲ ਦੇ ਪਿੰਡ ਆ ਇੱਥੋਂ ਦੇ ਲੋਕਾਂ ਦਾ ਕੋਈ ਭਰਾ ਹੋ ਸਕੇ ਤੇ ਦੇਖਿਆ ਜਾਵੇ ਕਰੀਬਨ ਮਹਾਂਪੁਰਸ਼ਾਂ ਵੱਲੋਂ 20-25 ਦਿਨ ਹੋ ਗਏ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ। ਇਸ ਤੋਂ ਵੱਖਰੇ ਜਿਹੜੇ ਹੋਰ ਵੀ ਬੰਨਾਂ ਦੀ ਸੇਵਾ ਚੱਲ ਰਹੀ ਜਿਵੇਂ ਦਾਰੇਵਾਲ ਹੋਵੇ ਮੁੱਠਿਆਂਵਾਲ ਹੋਵੇ ਮੁੱਠਿਆਂਵਾਲ ਬੰਨ ਵੱਧ ਚੁੱਕਾ ਦਾਰੇਵਾਲ ਦੇ ਵਿੱਚ ਵੀ ਜਿਹੜੀ ਆਪਣੀ ਸੇਵਾ ਚੱਲ ਰਹੀ ਹੈ ਕਿ ਆਹਲੀ ਦੇ ਵਿੱਚ ਵੀ ਸੇਵਾ ਚੱਲ ਰਹੀ ਹੈ ਬਾਊਪੁਰ ਦੇ ਵਿੱਚ ਵੀ ਸੇਵਾ ਚੱਲ ਰਹੀ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੀ ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਹਦੇ ਅੰਦਰ ਮੈਂ ਕੀ ਸਰਕਾਰ ਦੇ ਖਿਲਾਫ ਨਹੀਂ ਬਟ ਇਹ ਸਰਕਾਰ ਬਿਲਕੁਲ ਹੀ ਫੇਰ ਹੋ ਚੁੱਕੀ ਹੈ ਇਹਨਾਂ ਨੇ ਲੋਕਾਂ ਦਾ ਬਿਲਕੁਲ ਵੀ ਸਾਰ ਨਹੀਂ
ਖੇਤੀ ਸਰਬ ਮਹਾਂਪੁਰਸ਼ ਸੰਤ ਬਾਬਾ ਸੁਖਾ ਸਿੰਘ ਜੀ ਦੇ ਕੋਲ ਕੇ ਵਿੱਚ ਬੈਠੇ ਆ ਮਾਲਵੇ ਤੋਂ ਦੁਆਬੇ ਤੋਂ ਵੱਖ-ਵੱਖ ਪਿੰਡਾਂ ਦੇ ਜਿੱਥੇ ਲੋਡ ਸੀ ਉੱਥੋਂ ਸੰਗਤ ਆਈ ਆ ਤੇ ਬਾਬਾ ਜੀ ਨੇ ਇੱਕ ਪਲ ਦੇ ਅੰਦਰ ਉਹਨਾਂ ਨੂੰ ਹਾ ਕਰ ਦਿੱਤੀ ਉੱਤੇ ਟਰੈਕਟਰ ਲੱਗੇ ਜੀਸੀਬੀ ਮਸ਼ੀਨਾਂ ਲੱਗੀਆਂ 24 ਘੰਟੇ ਲੰਗਰ ਦਾ ਪ੍ਰਬੰਧ ਆ ਸੰਗਤਾਂ ਲੱਗੀਆਂ ਸੋ ਮੈਂ ਜਿੰਨੀਆਂ ਸੰਗਤਾਂ ਪੰਜਾਬ ਭਰ ਤੋਂ ਤੇ ਦੂਜੇ ਸੂਬਿਆਂ ਤੋਂ ਬਹੁਤ ਅੱਜ ਸਾਨੂੰ ਲੋੜ ਆ ਦੂਜੇ ਸੂਬੇ ਤੋਂ ਸਾਡੇ ਸਿੱਖ ਭਰਾਵਾਂ ਦੇ ਇਲਾਵਾ ਇੱਕ ਬੰਦਾ ਨਹੀਂ ਆਇਆ ਜੇ ਕਿਤੇ ਵੀ ਤਰਾਸਦੀ ਆਵੇ ਕੋਈ ਹੜ ਆਵੇ ਕੋਈ ਤਕਲੀਫ ਆਵੇ ਕੋਈ ਪਹਿਲੇ ਦਿਨ ਆਵੇ ਜਦੋਂ ਆਵੇ ਪੰਜਾਬੀ ਭਰਾ ਖਾਸ ਕਰਕੇ ਉੱਥੇ ਪਹੁੰਚ ਗਿਆ ਸੋ ਮੇਰੀ ਬੇਨਤੀ ਹੈ ਜਿੰਨੇ ਵੀ ਸਾਡੇ ਭਾਈਚਾਰਾ ਭਰਾ ਹੈਗੇ ਮਿੰਟੋ ਮਿੰਟ ਜਿਹੜੀ ਵੀ ਥਾਵਾਂ ਦੇ ਉੱਤੇ ਲੋੜ ਹੈਗੀ ਭਾਵੇਂ ਸਤੂਲਗਲ ਮਾਨਸਾ ਭਾਵੇਂ ਖਰੜ ਹੈਗਾ ਭਾਵੇਂ ਪੱਟੀ ਕਰਕੇ ਸਾਡਾ ਪਿਕੀਵਨ ਬਲਾਕ ਹੈਗਾ ਛੇਤੀ ਤੋਂ ਛੇਤੀ ਉਹ ਜਿੰਨੀ ਵੀ ਹੈਲਪ ਕਰ ਸਕਦੇ ਸੀ ਉਹਨਾਂ ਸਾਰਿਆਂ ਨੂੰ ਸਲੂਟ ਆ ਮੇਰਾ ਇਹ ਸਾਨੂੰ ਸਾਡੇ ਵੀਰ ਜਿਹੜੇ ਇੰਗਲੈਂਡ ਤੋਂ ਪਹੁੰਚ ਕੇ ਸੇਵਾ ਕਰ ਰਹੇ ਨੇ ਮੇਰੇ ਨਾਲ ਇੱਕ ਵੀਰ ਜਿਹੜੇ 2-3-4 ਦਿਨ ਤੋਂ ਬਾਬਾ ਜੀ ਨੇ ਸਰਿਆਲੀ ਸਾਹਿਬ ਵਾਲੇ ਨੂੰ ਵੀ ਆਏ ਆ ਕਿ ਸੰਗਤ ਲੈ ਕੇ ਆਉਂਦੇ ਆ ਸੀ ਉਹਨਾਂ ਦੇ ਵੀ ਨਹੀਂ ਸੀ ਕਿੰਨੇ ਕਿਸਾਨਾਂ ਦੇ ਜਿਹੜੇ ਵੀ ਬਾਹਰੋਂ ਕੋਈ ਆਏ ਅਸੀਂ ਸਭਰਾ ਜਾ ਰਿਹਾ ਹੈ 4-5 ਟਰੈਕਟਰ ਜਿਹੜੇ ਅਜੇ ਵੀ ਜਿਹੜੇ ਦਰਿਆ ਦੇ ਅਰਦਾਸ ਕਰਦੇ ਨੇ ਪਰਮਾਤਮਾ ਗੱਲ ਕੇ ਇਹਨਾਂ ਲੋਕਾਂ ਦੀ ਚੜ੍ਹਦੀ ਕਲਾ ਕਰਦੇ ਤੇ ਜਿਹੜੀ ਇਹ ਰੁੱਖਾਂ ਨਾਲ ਉਹ ਟਰੈਕਟਰ ਲੈ ਕੇ ਆਏ ਜੀ ਪਹਿਲਾਂ ਤੇ ਆਪਣਾ ਮਾੜਾ ਜਿਹਾ ਨਾਮ ਦੱਸਿਆ ਜਾਵੇ ਤੇ ਕਿੰਨੀ ਜ਼ਮੀਨ ਆ ਜਿਹੜੀ ਕਿਸਾਨ ਭਰਾਵਾਂ ਦੀ ਇੱਥੇ ਕਿੰਨੇ ਇੱਕ ਜਿਹੜਾ ਨੁਕਸਾਨ ਹੋ ਚੁੱਕਿਆ ਤੇ ਕਿੰਨੇ ਕਿਸਾਨ ਜਿਹੜੇ ਆ ਅਜੇ ਵੀ ਦਰਿਆ ਤੋਂ ਉਸ ਦੂਜੀ ਸਰਦਾਏ ਦੇ ਰਿਣੀ ਰਵਾਂਗੇ ਜਿਹੜੀ ਸਰਦਾਏ ਵੱਲੋਂ ਸੰਗਤਾਂ ਲੈ ਕੇ ਇੱਥੇ ਬੰਨ ਨੂੰ ਜਿਹੜੀ ਢਾਲ ਰਹੀ ਆ ਉਸ ਨੂੰ ਰੋਕਣ ਵਾਸਤੇ ਸੇਵਾ ਕਰ ਰਹੀਆਂ ਨੇ ਖਬਰ ਹਰਪਾਲ ਤੋਂ ਮੈਂ ਭਗਤ ਸਿੰਘ ਸੰਧੂ ਤਰਨਤਾਰਨ ਜਿਹੜਾ ਇਹ ਪਾਣੀ ਆ ਬਹੁਤ ਦਿਨ ਮਤਲਬ ਵਾਕਿਆ ਵਾ 25 ਤੋਂ 30 ਦਿਨ ਇਹ ਪਾਣੀ ਜਿਹੜਾ